मेरे पापा स्टॉल लाने हैं, सब्जियां दा जूस का काम करते हैं। वो उन्होंने देख के मैंने लगता क्या सी, मतलब इन्हें गरीब हाँ कुछ तो आगे करना ही, क्योंकि मैं भी थोड़ी वही काम करना, मैं भी अपना फ्यूचर देखना है तो अपने फैमिली का फ्यूचर संभालना, तो करके मैं क्या करियर बनाना तो एक चीज़ से फोकस करना पैदा ही। मैं साइकिल तैयार है कि मोटरसाइकिल तैयार है, बस मैं आ होंगे है कि चलो मैं साइकिल तो आ भी रहा पर जे कद तक साइकिल रहूगी मेरे को, कदे तो कदे गड्डी या कार आऊगी, वो सोच के मैं स्कूल आना तो उ स्टडी कर दें बस। आज ये बच्चा नेशनल खेड गया है तो बस डीसी साहब को गई थे, डीसी मैडम ने उत्ते कुछ नहीं करया थी, एक एडी की ट्रॉफी देती थी बस, फोटो खिंच के बस देती, बस और कुछ नहीं करे, ये भी नहीं है बच्चे को चलो 50-100 रुपये भी दे दो सम्मान हो जाए, 100-200 रुपये सम्मान हो जाता है, वो भी बहुत हो जाता है कि चलो बच्चे मान हो जाता है। अपनी सोच बड़ी होनी चाहिए है, आप जमें सपना देखते हैं तो सपना देखना ही चाहिए जी, ये नहीं सोचना कि असी गरीब हैं तो पता नहीं क्या करेंगे या नहीं करेंगे, अपनी मेहनत करो सब कुछ हो जाता है जी। अजकल महंगाई का जमाना कितना कुछ महंगा आता है तो साढ़े मेरे घर दिन अफोर्ड कर नहीं पाते, तो करके कदे कदे होंगे कि हाँ मैं गेम छोड़ देवां तो कुछ ड्यूटी ज्वाइन कर लवां पार्ट टाइम होंगे कदे कदे, पर नहीं मैं कहा ड्यूटी तो कद तक रहनगी, ये साल कर लूँ 2 साल कर लूँ उस तो बाद तो छड़नी पैंदी है, तो इसलिए मैं कहा जी आप टैलेंट हों वो आप तो कोई खो नहीं सकता, वो टैलेंट अचीव कर सकते हैं हूँ टाइम दे के, जो आप हमने अपना टाइम खराब कर लिया अगे भी फ्री रहना है। लोहा गर्मिया सट्ट मार लिया जिधर मर्जी तोड़ ला उधर ही तुर पू, हूँ गेम वाल तुर पे इधर जा गलत पास तुर पेंदे तो उधर तुर पैना सी जी। मगदा रही वे सूरजा कमियां दे वेड़े। सत श्री अकाल, मैं हाँ दमनप्रीत कौर ते मैं हाँ जशनदीप सिंह, स्वागत है तुहाडे अपने विशेष प्रोग्राम जिसका नाम है मगदा रही वे सूरज। और जशन की हाल चाल है तुहाडा? जशन, कोई भी इंसान अपनी जिंदगी दे विच जदों मेहनत करदा है ना वो किसी ना किसी मुकाम नूं हासिल जरूर कर लैंदा है, उहदे पिछे बेशक संघर्ष जिहड़ा है ज्यादा हुंदा है पर उहनूं कामयाबी एक दिन जरूर मिलदी है, तुहाडा की कहना है? हाँ जी मैडम बिल्कुल, मान लो इंसान कामयाब जिंदगी जिंदा है संघर्ष नाल जरूर जूझिया हुंदा है, जरूर संघर्ष करके ही अगे वधदा है जी, कोई इंसान इदां दा है नहीं जिन्हें संघर्ष नहीं करिया भी हाँ बहुत कामयाब हो गया, इदां दा इंसान दा मैनूं लगदा कोई होना नहीं जी। एक चीज होर है जशन कि कोई भी इंसान जरूरी नहीं कि वह गरीबी च जे पैदा होया तां वह मरे भी गरीबी दे विच, वो अपनी मेहनत दे नाल इस चीज़ नूं बदल सकदा हैगा आ। अजोके समें च सानूं बहुत घट अजिहे लोक मिलदे आ जो मेहनत दे नाल किसे मुकाम नूं हासिल करदे हैगे आ, ते खासकर जदों असीं खेडां दी गल करदे आ ना सिर्फ तो सिर्फ मेहनत काम आउंदी हैगी, जिन्ना अगला पसीना वहांदा उन्नी उन्नू कामयाबी मिल जांदी। हां जी बिल्कुल सही गल है थोड़ी, एदां ही आ, एक प्लेयर दी लाली तां प्लेयर दे लई कोई धर्म कोई कह दिए धर्म नहीं, कोई अमीरी नहीं कोई गरीबी नहीं, सिर्फ उहदे लई एक ग्राउंड मत्था टेक के जिवें करदे आपां ना गल अंदर वड़दा आ सब कुछ, मैं कहना कोई एक ग्राउंड उहदी गेम ही आ जांदी है ना। सही गल आ, ते खेडां इंसान नूं बहुत कुछ सिखाउंदियां हैगियां ने, उहनूं जिथे जिंदगी दा फलसफा दसदियां ने, क्योंकि बंदा जित हार नाल जुड़िया हुंदा आ, कदी जितदा ते कदी हारदा हैगा, अनुशासन दे विच रहिंदा है, समां हुंदा है कि इन्ने समय तो इन्ने समय तक ये खेड चलनी हैगी है ते किस तरीके नाल खेडनी है, सारियां चीज़ां जिहड़ियां ने बच्चा सिखदा हैगा आ ते ओह जिंदगी दे विच ओहदे काम आउंदियां ने। ते दर्शको अज असीं जिस बच्चे नूं तुहाडे रूबरू करन जा रहे हां ओह बच्चे ने भी अपनी जिंदगी दे विच बहुत मेहनत कीती, बहुत संघर्ष कीती, ओहदा जिहड़े फादर आ ओह सब्जी दी रेहड़ी लगाउंदे सी, उहनां ने अपने बच्चे नूं पढ़ाया लिखाया ते खेडां दे वल तोरिया। जशन इत्थे इक गल होर मैं तुहानूं दसणा चाहवांगी कि देखो सब्जी दी रेहड़ी ओहदे फादर लगाउंदे सीगे ते अज उहनां दा बच्चा जिहड़ा है नेशनल प्लेयर बनया हैगा आ, सो ये चीज जिहड़ी है सौखी नहीं हुंदी, इहदे पिछे बहुत ज्यादा संघर्ष हुंदा आ ते उहदे फादर ने बहुत मेहनत कीती हैगी आ, सो अज दे इस प्रोग्राम दे विच आपां उहदे फादर नूं भी अपने दर्शकां दे रूबरू जरूर करावांगे। सो मैं तुहानूं दसणा चाहवांगी अज असीं जिस बच्चे नूं तुहाडे रूबरू करन जा रहे हां उसने अपनी मेहनत दे नाल अपने जज्बे दे नाल अपने जनून दे नाल अपनी खेड दे नाल इस समाज दे विच अपनी एक वक्री पहचान बनाई है, आओ चलदे हां ते तुहानूं उहदे रूबरू करवाउने आ। सति श्री अकाल जी। सति श्री अकाल जी। शिवा, पहली बारी फुटबॉल नू पैर कदों लाया सी, कदों इस खेड दी शुरुआत कीती सी? फुटबॉल दे पहली बार दा जड़ा सी
ਆਹੀ ਗਰਾਊਂਡ ਸਾਡਾ ਹੈਗਾ। ਅਸੀਂ ਜਦ ਸੈਕਿੰਡ ਕਲਾਸ 'ਚ ਹੁੰਦੇ ਸੀ ਜਾਂ ਸਰ ਨੇ ਕਿਹਾ ਸੀ ਕਿ ਵੀ ਚਲੋ ਫੁੱਟਬਾਲ ਦਾ ਇੱਕ ਮੈਚ ਲਵਾ ਦਿੰਦੇ ਥੋੜ੍ਹਾ। ਸਾਨੂੰ ਕਿਹੜਾ ਪਤਾ ਸੀ ਇੰਨੀ ਸਾਨੂੰ ਫੁੱਟਬਾਲ ਵੀ ਨਹੀਂ ਆਉਂਦੀ ਸੀ। ਅਸੀਂ ਮੈਚ ਲਾਇਆ, ਦੋ ਕਲਾਸ ਸੀ ਕਿ ਸਾਡੀ ਸੈਕਿੰਡ ਕਲਾਸ ਸੀ ਇੱਕ ਫੋਰਥ ਕਲਾਸ ਸੀ। ਫੋਰਥ ਕਲਾਸ ਨਾਲ ਸਾਡਾ ਮੈਚ ਹੁੰਦਾ ਸੀ। ਅਸੀਂ ਮੈਚ ਲਾਇਆ ਸਾਡੀ, ਪਰ ਸੈਕਿੰਡ ਕਲਾਸ ਸੀ, ਅਸੀਂ ਉਹਦੇ ਵਿੱਚ ਦੋ ਗੋਲ ਮਾਰਤੇ, ਦੋ ਗੋਲ ਕਰਤੇ, ਮਤਲਬ ਅਸੀਂ ਬਹੁਤ ਖੁਸ਼ ਹੋਏ ਕਿ ਹਾਂ ਅਸੀਂ ਫੋਰਥ ਕਲਾਸ ਨੂੰ ਹਰਾਤਾ। ਉਸ ਤੋਂ ਜਨੂੰਨ ਜਿਹਾ ਹੋ ਗਿਆ, ਹਾਂ ਅਸੀਂ ਫੁੱਟਬਾਲ ਖੇਡ ਕੇ ਇੱਡੀ ਵੱਡੀ ਕਲਾਸ ਨੂੰ, ਫੋਰਥ ਕਲਾਸ ਨੂੰ ਹਰਾਤਾ। ਉਦੋਂ ਤੋਂ ਹੀ ਮਤਲਬ ਮੈਨੂੰ ਬਹੁਤ ਚਸਕਾ ਜਿਹਾ ਰਿਹਾ ਫੁੱਟਬਾਲ ਖੇਡਣ ਦਾ, ਕਿ ਹਾਂ ਮੈਂ ਫੁੱਟਬਾਲ ਹੀ ਖੇਡਣੀ ਹੈ ਜੀ। ਹਾਂਜੀ, ਤੇ ਜਿਵੇਂ ਤੁਸੀਂ ਸ਼ੁਰੂਆਤ ਕੀਤੀ ਹੈ ਨਾ ਫੋਰਥ ਕਲਾਸ ਨੂੰ ਹਰਾਇਆ ਸੈਕਿੰਡ ਤੋਂ, ਹੈ ਨਾ, ਤੇ ਅੱਗੇ ਅੱਗੇ ਫਿਰ ਮੈਚ ਦੀ ਸ਼ੁਰੂਆਤ ਹੁੰਦੀ ਗਈ ਜਾਂ ਅੱਗੇ ਅੱਗੇ ਵੱਧਦੇ ਗਏ, ਕਿੱਦਾਂ ਸਫ਼ਰ ਥੋੜ੍ਹਾ ਜਿਹਾ ਦੱਸੋ। ਨੈਸ਼ਨਲ ਖੇਡ ਕੇ ਆ ਚੁੱਕੇ ਹਾਂ, ਹਜੇ ਤੱਕ ਨੈਸ਼ਨਲ ਮੇਰੀ ਹੋਈ ਸੀ ਇੰਫਾਲ ਮਨੀਪੁਰ 'ਚ, ਉੱਥੇ ਪੰਜਾਬ ਵੱਲੋਂ ਗਿਆ ਸੀ ਮੈਂ। ਅਤੇ ਸਰ ਹੋਰ ਕਿਹੜੀ ਕਿਹੜੀ ਜਗ੍ਹਾ ਦੇ ਉੱਤੇ ਤੁਸੀਂ ਮੈਚ ਖੇਡਿਆ, ਥੋੜ੍ਹਾ ਵਿਸਥਾਰ ਦੇ ਨਾਲ ਦੱਸੋ ਕਿ ਤੁਸੀਂ ਕਿਹੜੀਆਂ ਕਿਹੜੀਆਂ ਥਾਵਾਂ 'ਤੇ ਖੇਡ ਕੇ ਆ ਚੁੱਕੇ ਹੈਗੇ ਹੁਣ ਤੱਕ? ਦੇਖੋ ਜੀ, ਜਿੰਨੇ ਵੀ ਟੂਰਨਾਮੈਂਟ ਇੱਥੇ ਹੁੰਦੇ ਸੀ, ਟੂਰਨਾਮੈਂਟ ਤਾਂ ਹੁੰਦੇ ਰਹਿੰਦੇ, ਯਾਦ ਨਹੀਂ ਰਹਿੰਦੇ, ਟੂਰਨਾਮੈਂਟ ਤਾਂ ਬਹੁਤ ਖੇਡਦੇ ਹਾਂ। ਉਹਦੇ ਵਿੱਚ ਮੈਨੂੰ ਮੈਨ ਆਫ ਦੀ ਮੈਚ ਮਿਲਿਆ ਸੀ, ਉਰੇ ਇੱਕ ਪਿੰਡ ਹੈ ਕਲੌਂਦੀ, ਉਹਨਾਂ ਨੇ ਟੂਰਨਾਮੈਂਟ ਲਾਏ 7A ਸਾਈਡ, ਉੱਥੇ ਮੈਨੂੰ ਮੈਨ ਆਫ ਦੀ ਮੈਚ ਕੱਢਿਆ ਗਿਆ ਸੀ, ਇੱਕ ਟਰੋਫੀ ਮਿਲੀ ਸੀ ਅਤੇ 200 ਰੁਪਏ ਮੈਨੂੰ ਇਨਾਮ ਮਿਲਿਆ ਸੀ ਜਦ। ਹਾਂਜੀ, ਅਤੇ ਜਿਵੇਂ ਤੁਸੀਂ ਮੈਚ ਖੇਡਣ ਜਾਂਦੇ ਹੋ, ਮਨੀਪੁਰ ਨੇ ਗੱਲ ਕੀਤੀ ਜਾਂ ਪੰਜਾਬ ਦੀ ਹੋਰ ਸਟੇਟਾਂ ਦੀ ਗੱਲ ਕੀਤੀ, ਅਤੇ ਸਭ ਨਾਲੋਂ ਪਹਿਲਾਂ ਜਦੋਂ ਗਰਾਊਂਡ 'ਚ ਵੜਦੇ ਹੋ, ਤੁਹਾਡੇ 'ਤੇ ਪ੍ਰੈਸ਼ਰ ਕਿੰਨਾ ਕੁ ਹੁੰਦਾ? ਦੇਖੋ ਜੀ, ਪ੍ਰੈਸ਼ਰ ਤਾਂ ਜੀ ਬਰਾਬਰ ਹੀ ਹੁੰਦਾ, ਉਨਾ ਦੂਜੀ ਟੀਮ ਦਾ ਵੀ ਉਨਾ ਪ੍ਰੈਸ਼ਰ ਹੁੰਦਾ, ਸਾਡੇ 'ਤੇ ਵੀ ਉਨਾ ਹੀ ਪ੍ਰੈਸ਼ਰ ਹੈ, ਨਹੀਂ ਕਿ ਦੂਜੀ ਟੀਮ ਤਾਂ ਘੱਟ ਹੈ, ਕਿਉਂਕਿ ਮਾੜੇ ਨੂੰ ਕਦੇ ਵੀ ਦੂਜੇ ਨੂੰ ਮਾੜਾ ਨਹੀਂ ਸਮਝਣਾ ਚਾਹੀਦਾ, ਕਿਉਂਕਿ ਇਹ ਦੇਖੋ ਇੱਕ ਫੁੱਟਬਾਲ ਗੇਮ ਹੈ, ਇੱਕ ਨੇ ਤਾਂ ਹਾਰਨਾ ਹੀ ਹੈ ਜੀ। ਬਿਲਕੁਲ, ਇੱਕ ਨੇ ਤਾਂ ਹਾਰਨਾ, ਇੱਕ ਨੇ ਜਿੱਤਣਾ ਹੀ, ਇਹਨੂੰ ਅਸੀਂ ਜ਼ਿਆਦਾ ਮਾਇਨ ਨਹੀਂ ਕਰਦੇ, ਜਿਹੜਾ ਜ਼ਿਆਦਾ ਪ੍ਰੈਕਟਿਸ ਕਰਦਾ ਉਹ ਜਿੱਤ ਜਾਂਦਾ, ਜਿਹੜੇ ਥੋੜ੍ਹੀ ਬਹੁਤੀ ਦੇਖੋ ਇੱਕ ਬੰਦਾ 6 ਘੰਟੇ ਪ੍ਰੈਕਟਿਸ ਕਰਦਾ, ਦੂਜਾ ਕਰਤਾ 3 ਜਾਂ 4 ਘੰਟੇ, ਉਹ ਕਿਵੇਂ ਬੀਟ ਕਰ ਦੂਗਾ 6 ਘੰਟੇ ਨੂੰ? ਇਸੇ ਕਰਕੇ ਉਹਦੀ ਉਹਨਾਂ ਦੀ ਐਂ ਨਹੀਂ ਕਿ ਉਹ ਜਿੱਤ ਗਿਆ ਸੀ, ਉਹਨਾਂ ਦਾ ਹਾਰਡਵਰਕ ਦੇਖਦੇ, ਉਹ ਵੀ ਤਾਂ ਹਾਰਡਵਰਕ ਕਰਦੇ, ਅਸੀਂ ਆਪਣੇ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ। ਇੱਕ ਚੀਜ਼ ਹੋਰ ਪੁੱਛਣਾ ਚਾਹਾਂਗੀ, ਜਿਵੇਂ ਤੁਸੀਂ ਦੱਸਿਆ ਹੈਗਾ ਕਿ ਤੁਸੀਂ ਮਿਹਨਤ ਕਰਦੇ ਹੋ, ਤੁਹਾਡੇ ਫਾਦਰ ਸਾਹਿਬ ਜਿਹੜੇ ਹੈਗੇ ਆ ਉਹ ਸਬਜ਼ੀ ਦਾ ਕੰਮ ਕਰਦੇ ਸੀਗੇ, ਹੈ ਨਾ, ਉਹਨਾਂ ਨੇ ਤੁਹਾਨੂੰ ਪੜ੍ਹਾਇਆ ਲਿਖਾਇਆ ਅਤੇ ਇਸ ਮੁਕਾਮ ਤੱਕ ਲੈ ਕੇ ਆਏ ਹੈਗੇ ਆ, ਅਤੇ ਤੁਸੀਂ ਜਦੋਂ ਆਪਣੇ ਫਾਦਰ ਨੂੰ ਮਿਹਨਤ ਕਰਦਿਆਂ ਦੇਖਦੇ ਸੀਗੇ ਤਾਂ ਦਿਮਾਗ ਦੇ ਵਿੱਚ ਕੁਛ ਸਵਾਲ ਵੀ ਪੈਦਾ ਹੁੰਦੇ ਹੋਣਗੇ, ਕੁਛ ਜਜ਼ਬਾਤ ਵੀ ਆਉਂਦੇ ਹੋਣਗੇ, ਉਹਨਾਂ ਦੀ ਸਾਂਝ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਪਾਓ। ਦੇਖੋ ਜੀ, ਮੇਰੇ ਫਾਦਰ ਸਾਹਿਬ, ਅਸੀਂ ਮਿਡਲ ਕਲਾਸ ਫੈਮਿਲੀ 'ਚੋਂ ਹੀ, ਜ਼ਿਆਦਾ ਕੋਈ ਬੜੇ ਨਹੀਂ, ਅਸੀਂ ਮੇਰੇ ਪਾਪਾ ਸਟੋਲ ਲਾਉਂਦੇ ਹਾਂ, ਸਬਜ਼ੀਆਂ ਦਾ ਜੂਸ ਦਾ ਕੰਮ ਕਰਦੇ ਹਾਂ, ਉਹ ਉਹਨਾਂ ਨੂੰ ਦੇਖ ਕੇ ਮੈਨੂੰ ਲੱਗਦਾ ਗਿਆ ਅਸੀਂ ਮਤਲਬ ਇੰਨੇ ਗਰੀਬ ਹਾਂ, ਕੁਛ ਤਾਂ ਅੱਗੇ ਕਰਨਾ ਹੀ, ਕਿਉਂਕਿ ਮੈਂ ਵੀ ਥੋੜ੍ਹੀ ਉਹੀ ਕੰਮ ਕਰਨਾ, ਮੈਂ ਵੀ ਆਪਣਾ ਫਿਊਚਰ ਦੇਖਣਾ ਅਤੇ ਆਪਣੇ ਫੈਮਿਲੀ ਦਾ ਫਿਊਚਰ ਸੰਭਾਲਣਾ, ਤਾਂ ਕਰਕੇ ਮੈਂ ਕਿਹਾ ਕਰੀਅਰ ਬਣਾਉਣਾ ਤਾਂ ਇੱਕ ਚੀਜ਼ 'ਚ ਫੋਕਸ ਕਰਨਾ ਪੈਂਦਾ ਜੀ, ਹੈ ਨਹੀਂ ਕਿ ਉੱਧਰ ਵੀ ਦੇਖੋ ਉੱਧਰ ਵੀ, ਇੱਕ ਚੀਜ਼ 'ਚ ਫੋਕਸ ਕਰੋ, ਮਿਹਨਤ ਕਰੋ, ਮਿਲ ਜਾਂਦੀ ਉਹ ਚੀਜ਼, ਮੈਨੂੰ ਇੰਨਾ ਪਤਾ, ਬਸ ਸਟਰਗਲ ਐਂਡ ਹਾਰਡ ਵਰਕ ਇਜ਼ ਅ ਕੀ ਆਫ ਸਕਸੈਸ। ਜਿਵੇਂ ਤੁਹਾਡਾ ਪਰਿਵਾਰ ਸੀਗਾ ਪਿੱਛੋਂ, ਕਦੇ ਦੇਖ ਕੇ ਘਰ ਦੀ ਹਾਲਤ ਮਨ ਡੋਲਿਆ ਨਹੀਂ ਹੈਗਾ ਵੀ ਨਹੀਂ ਵੀ ਛੱਡ, ਕਿਉਂਕਿ ਹੁਣ ਤੱਕ ਕਹਿ ਦਈਏ ਤਾਂ ਪੈਸੇ ਵੀ ਤੁਸੀਂ ਆਪਣੇ ਪੱਲਿਓਂ ਖਰਚ ਰਹੇ ਹੋ ਨਾ? ਹਾਂਜੀ, ਕਦੇ ਹੋਇਆ ਨਹੀਂ? ਹੁੰਦਾ ਜੀ, ਕਈ ਵਾਰ ਹੁੰਦਾ, ਦੇਖੋ ਜੀ, ਮੈਂ ਤੁਹਾਨੂੰ ਪਤਾ ਫੁੱਟਬਾਲ ਗੇਮ ਹੈ, ਇਹ 'ਚ ਡਾਇਟ ਤੋਂ ਲੈ ਕੇ ਸਾਰਾ ਕੁਝ ਦੇਖਣਾ ਪੈਂਦਾ, ਸ਼ੂਜ਼, ਫੁੱਟਬਾਲ ਸ਼ੂਜ਼, ਤੁਹਾਨੂੰ ਪਤਾ ਅੱਜ ਕੱਲ੍ਹ ਮਹਿੰਗਾਈ ਦਾ ਜ਼ਮਾਨਾ ਕਿੰਨਾ ਕੁਛ ਮਹਿੰਗਾ ਹੁੰਦਾ, ਅਤੇ ਸਾਡੇ ਮੇਰੇ ਘਰ ਦੇ ਅਫੋਰਡ ਕਰ ਨਹੀਂ ਪਾਉਂਦੇ, ਤਾਂ ਕਰਕੇ ਕਦੇ ਕਦੇ ਹੁੰਦਾ ਕਿ ਹਾਂ ਮੈਂ ਗੇਮ ਛੱਡ ਦੇਵਾਂ ਅਤੇ ਕੁਛ ਡਿਊਟੀ ਜੁਆਇਨ ਕਰ ਲਵਾਂ ਪਾਰਟ ਟਾਈਮ, ਹੁੰਦਾ ਕਦੇ ਕਦੇ, ਪਰ ਨਹੀਂ, ਮੈਂ ਕਿਹਾ ਇਹ ਡਿਊਟੀ ਤਾਂ ਕਦ ਤੱਕ ਰਹਿਣਗੀ, ਇਹ 1 ਸਾਲ ਕਰ ਲੂੰ, 2 ਸਾਲ ਕਰ ਲੂੰ, ਉਸ ਤੋਂ ਬਾਅਦ ਤਾਂ ਛੱਡਣੀ ਪੈਂਦੀ ਹੈ, ਅਤੇ ਇਸ ਲਈ ਮੈਂ ਕਿਹਾ ਜਿਹੜੀ ਆਪਾਂ ਟੈਲੈਂਟ ਹੁੰਦਾ ਉਹ ਆਪਾਂ ਤਾਂ ਕੋਈ ਖੋ ਨਹੀਂ ਸਕਦਾ, ਉਹ ਟੈਲੈਂਟ ਨੂੰ ਅਚੀਵ ਕਰ ਸਕਦੇ ਹਾਂ ਹੁਣ ਟਾਈਮ ਦੇ ਕੇ, ਜੇ ਆਪਾਂ ਹੁਣੇ ਆਪਣਾ ਟਾਈਮ ਖਰਾਬ ਕਰ ਲਿਆ ਅੱਗੇ ਵੀ ਫ੍ਰੀ ਰਹਿਣਾ। ਜਿਵੇਂ ਤੁਸੀਂ ਬਹੁਤ ਸੋਹਣੀ ਗੱਲ ਕੀਤੀ ਹੈਗੀ ਹੈ ਕਿ ਮਿਹਨਤ ਜੇ ਕਰਾਂਗੇ, ਹੈ ਨਾ, ਆਪਣੇ ਟੈਲੈਂਟ ਨੂੰ ਸਹੀ ਪਾਸੇ ਲਾਵਾਂਗੇ ਤਾਂ ਅਸੀਂ ਕੁਛ ਨਾ ਕੁਛ ਬਣ ਜਾਵਾਂਗੇ। ਬਹੁਤ ਸਾਰੇ ਬੱਚੇ ਜੋ ਤੁਹਾਡੀ ਉਮਰ ਦੇ ਹੁੰਦੇ ਆ ਉਹ ਸੋਚਦੇ ਹੈਗੇ ਆ ਕਿ ਸਾਡੇ ਘਰ ਦੇ ਸਾਨੂੰ ਚੀਜ਼ਾਂ ਦਿੰਦੇ ਰਹਿਣ, ਅਸੀਂ ਮਿਹਨਤ ਨਾ ਕਰੀਏ, ਯਾਨੀ ਇਹ ਜਿਹੜਾ ਸਮਾਂ ਹੁੰਦਾ ਉਸਨੂੰ ਅਜਾਈ ਗਵਾ ਦਿੰਦੇ ਹੈਗੇ ਆ। ਤੁਹਾਡੇ ਨਾਲ ਵੀ ਬਹੁਤ ਸਾਰੇ ਬੱਚੇ ਪੜ੍ਹਦੇ ਹੋਣਗੇ ਜੋ ਚੰਗੇ ਘਰਾਣੇ ਦੇ ਹੋਣਗੇ, ਹੈ ਨਾ, ਤੁਸੀਂ ਉਹਨਾਂ ਵੱਲ ਜਦੋਂ ਵੇਖਦੇ ਹੈਗੇ ਉਹ ਕਦੇ ਮਨ ਉਦੋਂ ਡੋਲਦਾ ਹੈਗਾ ਆ ਕਿ ਇਹ ਦੇਖੋ ਐਸ਼ ਕਰ ਰਿਹਾ ਅਤੇ ਅਸੀਂ ਇਸ ਵਕਤ ਇੰਨੀ ਮਿਹਨਤ ਮੁਨਸ਼ਕਤ ਕਰਕੇ ਕਿਸੇ ਮੁਕਾਮ ਨੂੰ ਹਾਸਲ ਕਰ ਰਹੇ ਹਾਂ? ਹਾਂਜੀ ਜ਼ਰੂਰ, ਇਹ ਗੱਲ ਤਾਂ ਹਮੇਸ਼ਾ ਮੇਰੇ ਮਾਇੰਡ 'ਚ ਆਉਂਦੀ, ਕਿਉਂਕਿ ਮੇਰੇ ਕਲਾਸ 'ਚ ਹੈਗੇ ਹਾਂ, ਕਿਉਂਕਿ ਦੇਖੋ ਮੇਰੇ ਫਾਦਰ ਸਾਹਿਬ ਹੈਗੇ ਆ, ਉਹ ਮੈਨੂੰ ਵਧੀਆ ਸਕੂਲ 'ਚ ਪੜ੍ਹਾਉਂਦੇ ਆ, ਉੱਥੇ ਵਧੀਆ ਬੱਚੇ ਆਉਂਦੇ ਆ, ਉਹਨਾਂ ਨੂੰ ਦੇਖ ਕੇ ਉਹ ਹਮੇਸ਼ਾ ਮੋਟਰਸਾਈਕਲਾਂ ਗੱਡੀਆਂ 'ਚ ਆਉਂਦੇ ਆ, ਪਰ ਮੈਂ ਸਾਈਕਲ 'ਤੇ ਜਾਂਦਾ ਜੀ, ਹੁੰਦਾ ਹਾਂ ਮੈਂ ਸਾਈਕਲ 'ਤੇ ਆ ਰਿਹਾ, ਮੇਰੇ ਮੈਨੂੰ ਆਹ ਨਹੀਂ ਹੁੰਦਾ ਕਿ ਮੈਂ ਸਾਈਕਲ 'ਤੇ ਆ ਰਿਹਾ ਕਿ ਉਹ ਮੋਟਰਸਾਈਕਲ 'ਤੇ ਆ ਰਿਹਾ, ਬਸ ਮੈਨੂੰ ਆਹ ਹੁੰਦਾ ਹੈ ਕਿ ਚਲੋ ਮੈਂ ਸਾਈਕਲ 'ਤੇ ਆ ਵੀ ਰਿਹਾ, ਪਰ ਜੇ ਕਦ ਤੱਕ ਸਾਈਕਲ ਰਹੂਗੀ ਮੇਰੇ ਕੋਲ, ਕਦੇ ਤਾਂ ਕਦੇ ਗੱਡੀ ਜਾਂ ਕਾਰ ਆਊਗੀ, ਉਹ ਸੋਚ ਕੇ ਮੈਂ ਸਕੂਲ ਆਉਂਦਾ ਅਤੇ ਉਹੀ
ਬਣਦਾ ਨਹੀਂ, ਬਣਾਉਣਾ ਪੈਂਦਾ। ਇਹ ਤਾਂ ਇੱਕ ਟਾਈਮ ਟੇਬਲ 'ਤੇ ਫਿਕਸ ਕਰਨਾ ਪੈਂਦਾ। ਜਿਵੇਂ ਦੇਖੋ ਮੈਂ ਫੁੱਟਬਾਲ ਸਵੇਰ ਵੀ ਖੇਡਦਾ, ਸਵੇਰ ਤੋਂ 2-3 ਘੰਟੇ ਖੇਡ ਲੈਂਦਾ, ਫਿਰ ਸ਼ਾਮ ਨੂੰ ਜਿਹੜਾ ਵਿੱਚ ਦਾ ਗੈਪ ਹੁੰਦਾ ਉਹ ਸਟੱਡੀ ਵਿੱਚ ਲਾ ਲੈਂਦੇ। ਸਕੂਲ 'ਚ ਆ ਕੇ ਮਤਲਬ ਐਂ ਨਹੀਂ ਕਿ ਆਪਾਂ ਗੇਮ ਪੀਰੀਅਡ ਦਾ ਬਾਹਰ ਫਿਰੀ ਜਾਓ, ਫਰੀ ਪੀਰੀਅਡ ਹੈ ਤਾਂ ਬਾਹਰ ਫਰੀ ਜਾਓ, ਉਹ ਕੰਮ ਨਹੀਂ। ਸਾਡੇ ਫਰੀ ਪੀਰੀਅਡ ਹੈ ਤਾਂ ਵੀ ਮੈਂ ਪੜ੍ਹਨ ਦੀ ਕੋਸ਼ਿਸ਼ ਕਰਦਾ ਕਿ ਮੈਂ ਕੱਲ੍ਹ ਦਾ ਪੜ੍ਹ ਲਵਾਂ, ਕਿਉਂਕਿ ਕੱਲ੍ਹ ਮੈਂ ਪੜ੍ਹ ਲਿਆ ਫਿਰ ਮੈਂ ਥੋੜ੍ਹਾ ਫਰੀ ਹੋ ਕੇ ਮੈਂ ਫੁੱਟਬਾਲ ਦੀ ਪ੍ਰੈਕਟਿਸ ਵੀ ਕਰ ਸਕਦਾ। ਜਿਵੇਂ ਤੁਸੀਂ ਦੱਸਿਆ ਹੈਗਾ ਆ ਕਿ ਤੁਸੀਂ ਆਪਣੇ ਫਰੀ ਪੀਰੀਅਡ ਦੇ ਵਿੱਚ ਵੀ ਪੜ੍ਹਾਈ ਕਰਦੇ ਹੈਗੇ ਹੋ, ਤੁਹਾਨੂੰ ਜਿਹੜੇ ਨਾਲ ਦੇ ਬੱਚੇ ਹੈਗੇ ਆ ਉਹ ਕੋਈ ਸਵਾਲ ਵੀ ਕਰਦੇ ਹੋਣਗੇ? ਹਾਂਜੀ ਜ਼ਰੂਰ, ਇਹ ਤਾਂ ਹਰ ਸਵਾਲ ਕੀ ਸਾਰੇ ਪੁੱਛਦੇ ਆ ਕਿ ਤੂੰ ਫਰੀ ਪੀਰੀਅਡ ਆ, ਤੂੰ ਫਿਰ ਪੜ੍ਹਨ ਲੱਗ ਗਿਆ, ਤੂੰ ਫਿਰ ਪੜ੍ਹ ਗਿਆ, ਪੜ੍ਹਾਕੂ ਪੜ੍ਹਾਕੂ ਐਂ ਕਹਿੰਦੇ ਆ। ਪਰ ਮੈਨੂੰ ਜ਼ਿਆਦਾ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ 'ਚ ਜੇ ਮੈਂ ਵੀ ਉਹਨਾਂ 'ਚ ਉਹਨਾਂ ਵਾਂਗੂ ਹੋ ਗਿਆ ਫਿਰ ਉਹਨਾਂ 'ਚ ਤਾਂ ਮੇਰੇ 'ਚ ਫਰਕ ਹੀ ਰਹਿ ਜੂਗਾ ਜੀ। ਇਹ ਕਰਕੇ ਜਿਵੇਂ ਤੁਸੀਂ ਸ਼ੁਰੂਆਤ ਕੀਤੀ ਫੁੱਟਬਾਲ ਦੀ, ਹੈ ਨਾ, ਤਾਂ ਕਿਹੜੇ ਪਲੇਅਰ ਨੂੰ ਦੇਖ ਕੇ ਤੁਹਾਨੂੰ ਲੱਗਦਾ ਵੀ ਹਾਂ ਮੇਰਾ ਫੇਵਰੇਟ ਪਲੇਅਰ ਆ, ਜਾਂ ਕਹਿ ਲਈਏ ਚੰਗਾ ਲੱਗਦਾ ਆ, ਕਿਹੜਾ ਪਲੇਅਰ ਹੈ? ਦੇਖੋ ਪਲੇਅਰ ਤਾਂ ਮੇਰਾ ਫੇਵਰੇਟ ਐਂਡ ਵਨ ਆਫ ਦੀ ਬੈਸਟ CR7 ਮਤਲਬ ਕ੍ਰਿਸਟੀਆਨ ਰੋਨਾਲਡੋ 7 ਉਹੀ ਰਿਹਾ, ਕਿਉਂਕਿ ਉਹ ਵੀ ਇੱਕ ਮਿਡਲ ਕਲਾਸ ਫੈਮਿਲੀ 'ਚੋਂ ਸੀ, ਬਹੁਤ ਰੋਡ 'ਤੇ ਝਾੜੂ ਲਾਉਂਦਾ ਸੀ, ਉਹ ਦੇਖ ਕੇ ਉਹਦਾ ਸਟਰਗਲ ਦੇਖ ਕੇ ਮੈਨੂੰ ਆਉਂਦੀ ਹੈ ਕਿ ਬਈ ਇੱਕ ਝਾੜੂ ਲਾਉਣ ਵਾਲਾ ਬੱਚਾ ਅਤੇ ਇੱਕ ਮਾਲੀ ਦਾ ਬੱਚਾ ਇੰਨੇ ਮੁਕਾਮ ਦਾ ਮਤਲਬ ਕਰ ਸਕਦਾ, ਅਤੇ ਮੈਂ ਵੀ ਕਿਉਂ ਨਹੀਂ ਕਰ ਸਕਦਾ, ਮੈਂ ਕਿਤੇ ਨਾ ਕਿਤੇ ਫਿਕਸ ਹੋ ਸਕਦਾ। ਇਸ ਕਰਕੇ ਮੈਨੂੰ ਉਹਦੇ ਮੋਟੀਵੇਟ ਰਹਿੰਦਾ ਉਹਦੇ ਕਰਕੇ। ਅਤੇ ਸਾਡੇ ਸਰ ਵੀ ਆ, ਉਹ ਹਮੇਸ਼ਾ ਸਾਨੂੰ DP ਸਰ ਦੇ ਨੂੰ, ਸਤਵੀਰ ਸਰ, ਸੰਜੂ ਸਰ ਕਹਿੰਦੇ ਸੀ, ਉਹ ਸਾਨੂੰ ਹਮੇਸ਼ਾ ਅਤੇ ਸਾਡੀ ਅਕੈਡਮੀ ਨੂੰ ਮੋਟੀਵੇਟ ਕਰਦੇ ਰਹਿੰਦੇ ਹਰ ਵਾਰ, ਇੰਨਾ ਮੋਟੀਵੇਟ ਕਰਦੇ ਕਿ ਮਤਲਬ ਜੇ ਤੁਸੀਂ ਕੁਛ ਨਹੀਂ ਕਰਨ ਦੀ ਵੀ ਹਾਲਤ 'ਚ ਹੋਵੋਗੇ ਨਾ, ਉਹਨਾਂ ਦੇ ਸ਼ਬਦ ਇਹੋ ਜਿਹੇ ਹੁੰਦੇ ਆ ਕਿ ਤੁਹਾਨੂੰ ਹਾਰ ਨਹੀਂ ਕਰਨਾ, ਇਹੋ ਜਿਹਾ ਬਣਾ ਦੂੰਗੇ। ਕੋਈ ਯਾਦਗਾਰ ਅਜਿਹਾ ਮੈਚ ਹੈਗਾ ਜੋ ਹਮੇਸ਼ਾ ਤੁਹਾਨੂੰ ਯਾਦ ਰਹਿੰਦਾ ਹੈਗਾ? ਕਿਉਂਕਿ ਜਦੋਂ ਅਸੀਂ ਕਿਸੇ ਖੇਡ ਦੇ ਨਾਲ ਜੁੜਦੇ ਹੈਗੇ, ਕਿਸੇ ਮੈਦਾਨ ਦੇ ਵਿੱਚ ਆਪਣਾ ਪ੍ਰਦਰਸ਼ਨ ਕਰਦੇ ਹੈਗੇ ਹਾਂ, ਤਾਂ ਕਈ ਵਾਰੀ ਕੀ ਹੁੰਦਾ ਕੋਈ ਯਾਦ ਬਣ ਜਾਂਦੀ ਹੈਗੀ ਹੈ, ਅਤੇ ਉਹ ਯਾਦ ਹਮੇਸ਼ਾ ਸਾਨੂੰ ਰਹਿੰਦੀ ਹੈਗੀ ਹੈ। ਤੁਹਾਡੇ ਨਾਲ ਵੀ ਕੋਈ ਯਾਦ ਜੁੜੀ ਹੈ? ਯਾਦ ਤਾਂ ਦੇਖੋ ਹਰ ਇੱਕ ਟੂਰਨਾਮੈਂਟ ਦੀ ਯਾਦ ਹੀ ਰਹਿੰਦੀ ਹੈ, ਕਿਉਂਕਿ ਫੁੱਟਬਾਲ ਦਾ ਹੈ ਮੈਚ, ਹਰ ਕਿਤੇ ਵੀ ਜਾਈਏ ਖੇਡਣ, ਉਹਨਾਂ ਦੇ ਪਲੇਅਰ ਜਿਹੜੇ ਤੁਹਾਨੂੰ ਇੰਨਾ ਸਪੋਰਟਸਮੈਨਸ਼ਿਪ ਹੁੰਦੀ ਹੈ, ਸਾਰਿਆਂ ਨਾਲ ਫਰੈਂਡਲੀ ਹੋ ਜਾਂਦੇ ਅਸੀਂ, ਫਿਰ ਸਾਰੀ ਯਾਦ ਹੀ ਰਹਿ ਜਾਂਦੀ। ਹੁਣ ਅਸੀਂ ਇੱਕ ਦਾ ਗਣਾਉਣ ਲੱਗ ਗਏ ਫਿਰ ਤਾਂ ਕਿਤੇ। ਮੈਡਮ ਜਿਵੇਂ ਆਪਾਂ ਗੱਲ ਕਰਦੇ ਹਾਂ ਪੰਜਾਬ ਅਤੇ ਬਾਕੀ ਸਟੇਟਾਂ, ਮੈਂ ਕਹਿੰਦਾ ਤਾਂ ਹੀ ਆਪਣੇ ਨਾਲ ਸਪੋਰਟਸ ਦੇ ਵਿੱਚ ਅੱਗੇ ਨੇ, ਕਿਉਂਕਿ ਆਪਣੇ ਕਿਤੇ ਨਾ ਕਿਤੇ ਸਰਕਾਰ ਆਪਣੀ ਜਿਵੇਂ ਨਵਾਂ ਪਲੇਅਰ ਉੱਠਦਾ ਆ ਉਹਦੀ ਮਦਦ ਨਹੀਂ ਕਰਦੀ, ਕਿਉਂਕਿ ਰੱਜੇ ਹੋਏ ਪਲੇਅਰਾਂ ਨੂੰ ਹੀ ਰਜਾਉਂਦੇ ਆ ਜੀ, ਜਿੱਥੇ ਤੱਕ ਮੈਂ ਹੁਣ ਦੇਖਿਆ ਜੀ ਆਪਣੀ। ਜੀ ਵਾਕਈ ਇਹ ਚੀਜ਼ ਹੁੰਦੀ ਹੈਗੀ ਹੈ ਜਸ਼ਨ, ਜਦੋਂ ਕੋਈ ਪਲੇਅਰ ਜਿਹੜਾ ਹੈਗਾ ਕਿਸੇ ਮੁਕਾਮ ਨੂੰ ਹਾਸਲ ਕਰ ਲੈਂਦਾ ਨਾ, ਉਸ ਤੋਂ ਬਾਅਦ ਉਹਨੂੰ ਸਾਰੇ ਸਹਿਯੋਗ ਦੇਣ ਲੱਗ ਜਾਂਦੇ ਆ, ਉਹਦਾ ਜਦੋਂ ਨਾਮ ਬਣ ਜਾਂਦਾ ਹੈਗਾ। ਜਦੋਂ ਹੇਠਲੇ ਪੱਧਰ 'ਤੇ ਹੁੰਦਾ ਹੈ ਤਾਂ ਉਹਨੂੰ ਬਹੁਤ ਸੰਘਰਸ਼ ਕਰਨਾ ਪੈਂਦਾ ਹੈਗਾ ਆ, ਉਹ ਸੰਘਰਸ਼ ਨੂੰ ਕਿਤੇ ਨਾ ਕਿਤੇ ਅਣਗੌਲਿਆਂ ਕਰ ਦਿੱਤਾ ਜਾਂਦਾ। ਜੇਕਰ ਛੋਟੀ ਉਮਰ ਦੇ ਵਿੱਚ ਹੀ ਬੱਚਿਆਂ ਨੂੰ ਸਹੂਲਤਾਂ ਮਿਲ ਜਾਣ ਤਾਂ ਅਸੀਂ ਵੀ ਬਾਕੀ ਸੂਬਿਆਂ ਵਾਂਗ ਜਿਹੜਾ ਵਧੀਆ ਖਿਡਾਰੀਆਂ ਨੂੰ ਪੈਦਾ ਕਰ ਸਕਦੇ ਹੈਗੇ ਹਾਂ। ਜਿਵੇਂ ਆਪਾਂ ਕਹਿ ਦਈਏ ਬੱਚੇ ਹੁਣ ਆ ਏਜ ਲਾ ਲੈਣਾ ਨਾ ਆਪਾਂ, ਇਹੀ ਏਜ ਆ ਵੀ ਜਾਂ ਤਾਂ ਬੱਚਾ ਸੰਭਲ ਗਿਆ ਜਾਂ ਨਹੀਂ ਸੰਭਲਿਆ, ਜੇ ਨਹੀਂ ਸੰਭਲਦੇ ਹੈਗੇ ਮੰਨ ਲਓ ਬੰਦਾ ਡਿਪਰੈਸ਼ਨ 'ਚ ਜਾਂਦਾ, ਪਲੇਅਰ ਵੀ ਸਾਡਾ ਨਹੀਂ ਅੱਗੇ ਕੁਛ ਬਣਦਾ, ਤਾਂ ਨਸ਼ਿਆਂ 'ਚ ਜ਼ਰੂਰ ਪੈਂਦਾ ਆ ਮੇਰੇ ਹਿਸਾਬ ਦੇ ਵਿੱਚ ਵੀ ਅੱਗੇ, ਜਦ ਸਰਕਾਰਾਂ ਹੱਥ ਨਹੀਂ ਫੜਦੀ। ਜੀ ਇਹ ਚੀਜ਼ ਹੁੰਦੀ ਹੈਗੀ ਇੱਕ ਨਾ ਊਰਜਾ ਹੁੰਦੀ ਹੈ ਬੱਚਿਆਂ ਦੇ ਵਿੱਚ, ਜੋਸ਼ ਬਹੁਤ ਹੁੰਦਾ ਹੈਗਾ, ਇਸ ਜੋਸ਼ ਨੂੰ ਤੁਸੀਂ ਕਿਸ ਪਾਸੇ ਲਾਉਣਾ ਨਾ ਇਹ ਸਰਕਾਰਾਂ 'ਤੇ ਅਤੇ ਅਧਿਆਪਕਾਂ ਦੇ ਉੱਤੇ ਨਿਰਭਰ ਕਰਦਾ ਹੈ। ਜੇ ਆਪਾਂ ਇਹਨੂੰ ਚੰਗੇ ਪਾਸੇ ਲਾ ਦਈਏ ਤਾਂ ਬੱਚੇ ਕੋਈ ਵੀ ਮੁਕਾਮ ਨੂੰ ਹਾਸਲ ਕਰ ਸਕਦੇ ਆ, ਜੇ ਇਹੀ ਜੋਸ਼ ਕਿਸੇ ਪੁੱਠੇ ਪਾਸੇ ਲੱਗ ਜਾਵੇ ਤਾਂ ਬੱਚਿਆਂ ਦੀ ਜ਼ਿੰਦਗੀ ਨੂੰ ਇਹ ਤਬਾਹ ਕਰ ਦਿੰਦੇ ਹੈਗੇ ਆ। ਸ਼ਿਵਾ ਇੱਕ ਚੀਜ਼ ਹੋਰ ਤੁਹਾਡੇ ਤੋਂ ਪੁੱਛਣਾ ਚਾਹਾਂਗੀ, ਜਿਵੇਂ ਤੁਸੀਂ ਦੱਸਿਆ ਸੀਗਾ ਕਿ ਤੁਸੀਂ ਜਿਹੜਾ ਹੈ ਛੋਟੀ ਉਮਰ ਦੇ ਵਿੱਚ ਇਸ ਚੀਜ਼ ਨੂੰ ਸ਼ੁਰੂ ਕਰ ਦਿੱਤਾ ਸੀਗਾ, ਤੁਸੀਂ ਜਿਹੜਾ ਹੈ ਯੂਪੀ ਤੋਂ ਬਿਲੋਂਗ ਕਰਦੇ ਹੈਗੇ ਹੋ, ਪੰਜਾਬ ਦੇ ਵਿੱਚ ਤੁਸੀਂ ਮਿਹਨਤ ਕਰਦੇ ਹੈਗੇ ਹੋ, ਕਈ ਵਾਰੀ ਕੀ ਹੁੰਦਾ ਕਿ ਪ੍ਰਵਾਸੀਆਂ ਦੇ ਨਾਲ ਚੰਗਾ ਵਿਵਹਾਰ ਨਹੀਂ ਕੀਤਾ ਜਾਂਦਾ, ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਸਾਡੇ ਸੂਬੇ ਦੇ ਵਿੱਚ ਆ ਕੇ ਜਿਹੜਾ ਹੈ ਇਹ ਚੀਜ਼ਾਂ ਕਰਦੇ ਹੋ, ਤੁਹਾਨੂੰ ਇਹਨਾਂ ਚੀਜ਼ਾਂ ਦਾ ਕਦੇ ਸਾਹਮਣਾ ਕਰਨਾ ਪਿਆ ਜਾਂ ਫਿਰ ਨਹੀਂ? ਦੇਖੋ ਵੈਸੇ ਸਪੋਰਟਸ ਵਿੱਚ ਤਾਂ ਕਈ ਹੁੰਦੇ ਆ ਜਿਹੜੇ ਮਤਲਬ ਇੰਨਾ ਉਹ ਨਹੀਂ ਕਰਦੇ, ਪਰ ਕਦੇ ਕਦੇ ਹੁੰਦਾ ਹੈ ਕਿ ਕਈ ਮਤਲਬ ਨਿਗਾਹ ਨਾਲ ਪਤਾ ਲੱਗ ਜਾਂਦਾ ਕਿ ਹਾਂ ਇਹ ਪ੍ਰਵਾਸੀ ਹੈ, ਇਹਦੇ ਨਾਲ ਗੱਲਬਾਤ ਨਹੀਂ ਕਰਨੀ, ਆਪਾਂ ਇਹਦੇ ਨਾਲ ਨਹੀਂ ਰਹਿਣਾ, ਇਹਨੂੰ ਲੈਦਾ ਰਹਿਣ ਦਿਓ, ਆਪਾਂ ਇਕੱਠੇ ਰਹਿੰਦੇ ਹਾਂ, ਫਿਰ ਉਹ ਕਦੇ ਕਦੇ ਮੈਨੂੰ ਸਾਹਮਣਾ ਕਰਨਾ ਪੈਂਦਾ, ਪਰ ਮੈਂ ਇੰਨੀ ਕੋਈ ਫਿਕਰ ਨਹੀਂ ਕਰਦਾ, ਕਿਉਂਕਿ ਮੈਂ ਜੋ ਚੀਜ਼ ਕਰ ਰਿਹਾ ਉਹ ਬਸ ਮੈਂ ਉਹ 'ਤੇ ਫੋਕਸ ਕਰਦਾ, ਦੂਜਿਆਂ ਦੀ ਗੱਲਾਂ 'ਚ ਫੋਕਸ ਨਹੀਂ ਕਰਦਾ। ਜਿਵੇਂ ਤੁਸੀਂ ਦੱਸਿਆ ਕਿ ਕਈ ਵਾਰੀ ਤੁਹਾਨੂੰ ਲੱਗਦਾ ਆ, ਫੀਲ ਹੁੰਦਾ ਕਿ ਤੁਹਾਡੇ ਨਾਲ ਚੰਗਾ ਵਿਵਹਾਰ ਨਹੀਂ ਕਰ ਰਹੇ ਹੈਗੇ, ਮਨ ਡੋਲਦਾ ਆ, ਕਿਉਂਕਿ ਸੁਭਾਵਿਕ ਜਿਹਾ ਹੈਗਾ ਤੁਸੀਂ ਇੱਕ ਬੱਚੇ ਹੈਗੇ ਹੋ, ਅਤੇ ਬੱਚੇ ਜਿਹੜੇ ਹੈਗੇ ਆ ਉਹ ਥੋੜ੍ਹੇ ਕੋਮਲ ਮਨ ਦੇ ਹੁੰਦੇ ਹੈਗੇ ਆ, ਜਦੋਂ ਤੁਹਾਡਾ ਮਨ ਡੋਲਦਾ ਹੈਗਾ ਫਿਰ ਆਪਣੇ ਮਨ ਨੂੰ ਸਮਝਾਉਂਦੇ ਕਿਵੇਂ, ਆਪਣੇ ਆਪ ਨੂੰ ਮੋਟੀਵੇਟ ਕਿਵੇਂ ਕਰਦੇ ਹੋ?
मोटिवेट तो देखो जी, हमेशा मैं मोटिवेट ही रहना, क्योंकि फुटबॉल है जी गेम है, हमेशा ही मोटिवेट होना चाहिए ही है। जिन मैं नहीं मोटिवेट होंगे तो गेम नहीं रहनी, गेम उस तरह नहीं खेली जानी, इस करके मैं हमेशा मोटिवेट करता है। तो अपनी फैमिली नू देख के पीछे भी मोटिवेट रहना, क्योंकि मेरी फैमिली बहुत मिडिल क्लास है, बहुत गरीब है सी, इस करके फैमिली नू देख के मैं ऐ हों कि नहीं मैं कुछ करना है, थोड़ा जहा बनना अपनी लाइफ से, तो अपने घरदों को कुछ दिखाना कि हाँ मैं इस चीज़ से टाइम दे रहा, तो इस चीज़ से भी कुछ कर सकता है। ते जी मैं तुसी खेड के आने हो है ना, जित के आने हो मैच का, फिर तुसी कह पिछे मैन ऑफ द मैच भी शायद बने है ना, ते घर दे कितना माण महसूस कर दिया थोड़े, या पहला की सी शुरुआत तो, ते भी हुण कितना ਕਰਦਿਆਂ ਨੂੰ ਪਹਿਲਾਂ ਤਾਂ ਇੰਨਾ ਹੁੰਦਾ ਨਹੀਂ ਸੀ ਕਿ ਚਲੋ ਖੇਡਦੇ ਆ, ਚਲੋ ਐਂ ਖੇਡ ਕੇ ਆ ਜਾਂਦਾ ਹੋਣਾ, ਐਂ ਹੁੰਦਾ ਸੀ। ਜਦ ਥੋੜ੍ਹਾ ਮੇਰੇ ਟਾਈਮ ਲੰਘਦਾ ਗਿਆ, ਮੈਂ ਖੇਡ ਕੇ ਆਉਂਦਾ, ਘਰ ਕਹਿੰਦਾ ਸੀ ਮੈਂ ਮੈਨ ਆਫ ਦੀ ਮੈਚ ਬਣਿਆ, ਮੈਨੂੰ ਮਨੀ ਪ੍ਰਾਈਜ਼ ਮਿਲਦੀ ਹੈ, ਖੁਸ਼ ਹੁੰਦੇ ਘਰਦੇ ਵੀ, ਫਾਦਰ ਸਾਹਿਬ ਸਭ ਤੋਂ ਜ਼ਿਆਦਾ ਖੁਸ਼ ਹੁੰਦੇ, ਹਾਂ ਚਲੋ ਕੁਛ ਕਰ ਰਿਹਾ, ਪੈਸੇ ਲੈ ਕੇ ਆ ਰਿਹਾ। ਸਾਡੇ ਫਾਦਰ ਸਾਹਿਬ, ਮੈਂ ਕਿਹਾ ਸੀ ਪਾਪਾ ਮੈਨੂੰ ਪੈਸੇ ਮਿਲੇ ਅੱਜ, ਫਾਦਰ ਸਾਹਿਬ ਨੇ ਕਿਹਾ ਸਾਡੇ ਕਿ ਤੂੰ ਪੈਸੇ ਕਰਕੇ ਵੀ ਲੈ ਕੇ ਆਉਂਦਾ, ਤੂੰ ਆਪਣੀ ਟੀਮ ਮੈਂਬਰ ਨੂੰ ਵੰਡ ਦਿੰਦਾ, ਕੁਛ ਖਵਾ ਦਿੰਦਾ। ਮੈਂ ਕਿਹਾ ਨਾ, ਮੈਂ ਫਾਦਰ ਸਾਹਿਬ ਨੂੰ ਕਿਹਾ ਨਾ, ਮੇਰੀ ਮਨੀ ਪ੍ਰਾਈਜ਼ ਮੇਰੀ ਹੈ, ਫਸਟ ਮਨੀ ਪ੍ਰਾਈਜ਼ ਸੀ ਮੇਰੀ, ਤਾਂ ਕਰਕੇ। ਠੀਕ ਹੈ, ਅਤੇ ਜਿਵੇਂ ਆਪਣਾ ਕਹਿ ਰਹੀ ਹੈ ਨਾ ਪਰਿਵਾਰ ਸੀਗਾ ਪਿੱਛੋਂ, ਅਤੇ ਕਦੇ ਉਹਨਾਂ ਨੇ ਇਹ ਨਹੀਂ ਕਿਹਾ ਵੀ ਤੂੰ ਛੱਡ ਗੇਮ ਨੂੰ, ਛੱਡ ਪਰੇ ਵੀ ਤੂੰ ਸਾਡੇ ਨਾਲ ਕੰਮ 'ਚ ਮਦਦ ਕਰਾ, ਵੀ ਅੱਗੇ ਆਪਾਂ ਆਪਣਾ ਕੰਮ ਦੇਖੀਏ ਵੀ ਕੀ ਲੈਣਾ ਆ, ਕਦੇ ਇੱਦਾਂ ਕਿਹਾ ਨਹੀਂ ਕਰਦੇ ਨੇ? ਕਰਦੇ ਨੇ, ਇੱਦਾਂ ਮੈਨੂੰ ਕਦੇ ਨਹੀਂ ਕਿਹਾ ਕਿ ਹਾਂ ਤੂੰ ਸਾਡੇ ਨਾਲ ਕੰਮ ਕਰ, ਉਹਨਾਂ ਨੇ ਹਮੇਸ਼ਾ ਕਿਹਾ ਕਿ ਤੂੰ ਆਪਣੀ ਜਿੱਥੇ ਮਿਹਨਤ ਕਰ ਰਹੇ ਹਾਂ ਕਰ, ਅਸੀਂ ਕੰਮ ਕਾਜ ਕਰਨ ਲਈ ਹੈਗੇ ਹਾਂ, ਤੇਰੇ ਪੈਸੇ ਲੈਣ ਲਈ ਹੈਗੇ ਹਾਂ, ਤੂੰ ਆਪਣੇ ਜਿੱਥੇ ਕਰਦਾ ਕਰਦਾ ਰਹਿ। ਕਈ ਵਾਰੀ ਕੀ ਹੁੰਦਾ ਜਸ਼ਨ, ਕਿ ਜਿਵੇਂ ਇਹਨਾਂ ਨੇ ਦੱਸਿਆ ਹੈਗਾ ਆ ਕਿ ਮਿਹਨਤ ਕਰਦੇ ਹੈਗੇ ਆ ਹੈ ਨਾ, ਕਿਸੇ ਮੁਕਾਮ ਨੂੰ ਹਾਸਲ ਕਰਦੇ ਆ, ਕਿਉਂਕਿ ਇਹਨਾਂ ਨੇ ਸੰਘਰਸ਼ ਵੇਖਿਆ ਹੈਗਾ ਆ। ਕਈ ਲੋਕਾਂ ਨੇ ਸੰਘਰਸ਼ ਨਹੀਂ ਵੇਖਿਆ ਹੁੰਦਾ ਹੈਗਾ, ਤਾਂ ਉਹਨਾਂ ਨੂੰ ਲੱਗਦਾ ਹੈਗਾ ਆ ਕਿ ਸਭ ਇਹ ਜ਼ਿੰਦਗੀ ਤਾਂ ਐਵੇਂ ਹੀ ਹੈਗੀ ਆ, ਹੈ ਨਾ, ਕਿ ਇਹਦਾ ਕੋਈ ਫਾਇਦਾ ਨਹੀਂ ਹੈਗਾ। ਜਦੋਂ ਕੋਈ ਇਨਸਾਨ ਮਿਹਨਤ ਕਰਦਾ ਹੈ ਨਾ, ਤਾਂ ਉਹਨੂੰ ਮਤਲਬ ਕਿ ਜਦੋਂ ਆਪਾਂ ਕਹਿ ਦਈਏ ਕਿ ਥੋੜ੍ਹੇ ਦੇ ਵਿੱਚੋਂ ਬਹੁਤਾ ਲੱਭਣ ਦੀ ਕੋਸ਼ਿਸ਼ ਕਰਦਾ, ਅਤੇ ਕਈ ਬਹੁਤੇ 'ਚੋਂ ਵੀ ਜਿਹੜਾ ਹੈਗਾ ਆ ਉਹਨਾਂ ਨੂੰ ਥੋੜ੍ਹਾ ਹੀ ਜਾਪਦਾ ਹੈਗਾ ਆ। ਜ਼ਿਆਦਾ ਪਲੇਅਰ ਆਪਾਂ ਕਹਿ ਦਿੰਦੇ ਬਹੁਤ ਨੀਚੇ ਲੈਵਲ ਤੋਂ ਉੱਠ ਕੇ ਆਉਂਦੇ ਆ, ਜਿਹੜੇ ਪਲੇਅਰ ਬਣਦੇ ਵੀ ਮੇਰੇ ਹਿਸਾਬ ਦੇ ਵਿੱਚ ਉਹ ਹੀ ਆ, ਜਾਂ ਜਿਹਨਾਂ ਕੋਲ ਸਭ ਕੁਛ ਬੈੱਡ ਦੇ ਉੱਤੇ ਆਉਣਾ ਆ, ਤਾਂ ਮੈਨੂੰ ਨਹੀਂ ਉਮੀਦ ਵੀ ਉਹ ਕਦੇ ਜ਼ਿੰਦਗੀ ਦੇ ਵਿੱਚ ਇੰਨੇ ਕਾਮਯਾਬ ਹੋਏ ਹੋਣੇ ਜਿੰਨੇ ਮਿਹਨਤ ਕਰਕੇ ਹੁੰਦਾ ਜੀ। ਜਸ਼ਨ, ਬਾਕੀ ਮੈਂ ਤੁਹਾਨੂੰ ਇੱਥੇ ਦੱਸਣਾ ਚਾਹਾਂਗੀ, ਅਸੀਂ ਕਿਸੇ ਦੀ ਇੰਟਰਵਿਊ ਕੀਤੀ ਸੀ, ਉਹਨਾਂ ਨੇ ਵੀ ਇਹੀ ਗੱਲ ਕੀਤੀ ਸੀਗੀ ਕਿ ਜਿਹੜੇ ਪਿੰਡਾਂ ਦੇ ਬੱਚੇ ਆ ਜਾਂ ਗਰੀਬ ਤਬਕੇ ਦੇ ਜਿਹੜੇ ਬੱਚੇ ਹੈਗੇ ਆ, ਉਹ ਸਪੋਰਟਸ ਦੇ ਵਿੱਚ ਵਧੀਆ ਕਰਦੇ ਆ, ਕਿਉਂਕਿ ਉਹਨਾਂ ਨੇ ਸ਼ੁਰੂ ਤੋਂ ਸੰਘਰਸ਼ ਵੇਖਿਆ ਹੁੰਦਾ, ਉਹ ਮਿਹਨਤ ਕਰਨਾ ਜਾਣਦੇ ਆ, ਕਿਉਂਕਿ ਗਰਾਊਂਡਾਂ ਦੇ ਵਿੱਚ ਜਿਹੜਾ ਨਾ ਪਸੀਨਾ ਵਹਾਇਆ ਜਾਂਦਾ, ਅਤੇ ਵਹਾਉਣਾ ਹਰ ਇੱਕ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਹੈਗੀ। ਅਤੇ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਸ਼ਿਵਾ, ਤੁਸੀਂ ਕੀ ਕਹਿਣਾ ਚਾਹੋਗੇ? ਬਸ ਆਹੀ ਕਹਿਣਾ ਚਾਹੂੰਗਾ ਕਿ ਬਈ ਜਿੰਨੇ ਵੀ ਅੱਜ ਯੂਥ ਆ, ਜਿਵੇਂ ਕਿ ਅੱਜ ਦੇ ਪੇਰੈਂਟਸ ਆ, ਉਹ ਆਪਣੇ ਬੱਚਿਆਂ 'ਤੇ ਧਿਆਨ ਦੇਣ, ਅਤੇ ਗੇਮਸ ਵੱਲ, ਮਤਲਬ ਕੁਛ ਵੀ ਗੇਮਸ ਕਰਨ, ਅਥਲੈਟਿਕ ਕੁਛ ਵੀ ਕਰਨ, ਉਹਨਾਂ ਨੂੰ ਮਤਲਬ ਇਹੋ ਜਿਹੇ ਕੰਮਾਂ 'ਚ ਦੂਰ ਰੱਖਣ ਜਿਹੜਾ ਕਿ ਉਹਨਾਂ ਨੂੰ ਅੱਗੇ ਜਾ ਕੇ ਮਾੜਾ ਦੇਣ, ਉਹਨਾਂ ਨੂੰ ਇਹੋ ਜਿਹੇ ਕੰਮਾਂ 'ਚ ਲਾਓ ਕਿ ਉਹਨਾਂ ਦਾ ਕੁਛ ਲਾਈਫ ਅੱਗੇ ਵਧੇ, ਅਤੇ ਉਹਨਾਂ 'ਚ ਕੁਛ ਟੈਲੈਂਟ ਆਵੇ ਜੋ ਕਿ ਅੱਗੇ ਉਹਨਾਂ ਦੇ ਕੰਮ ਆਵੇ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ। ਸਰ, ਸਭ ਤੋਂ ਪਹਿਲਾਂ ਇਹ ਜਾਣਨਾ ਚਾਹਾਂਗੇ ਕਿ ਤੁਸੀਂ ਕੀ ਕੰਮ ਕਾਰ ਕਰਦੇ ਸੀਗੇ ਜੀ? ਪਹਿਲਾਂ ਤਾਂ ਸ਼ੁਰੂ ਜੀ ਸਾਡਾ 1993 ਆਏ ਤੇ ਅਸੀਂ ਪਹਿਲਾਂ ਰੋਡ ਦਾ, ਸੜਕ ਦਾ ਕੰਮ ਕਰਦੇ ਸੀ, ਜਿਵੇਂ ਆਪਾਂ ਪੀ ਡਬਲਡੀ ਦਾ ਕੰਮ ਕਰਦੇ, ਸੜਕ ਦਾ ਕੰਮ ਕਰਦੇ ਸੀ ਪਹਿਲਾਂ। ਫਿਰ ਹੌਲੀ ਹੌਲੀ ਆਪਣਾ 2-4 ਸਾਲ, ਫਿਰ 95 ਫਿਰ ਆਪਾਂ ਰੇੜੀ ਲਾ ਲਈ ਤੀ ਆਪਣੀ ਫਰੂਟ ਦੀ, ਜਾਂ ਮੂੰਗਫਲੀ ਦੀ, ਜਾਂ ਕੋਈ ਤਰਬੂਜ ਖਰਬੂਜੇ ਵਗੈਰਾ ਦੀ, ਇਹ ਸੌਦੇ ਲਾ ਲਏ ਜੀ। ਉਰੇ ਆ ਗਏ, ਫਿਰ ਫਰੂਟ ਦਾ ਕੰਮ ਕਰਨ ਲੱਗੇ ਤੇ ਫਿਰ ਮੋੜ 'ਤੇ ਜੋਤੀ ਸਰੂਪ ਫਤਿਹਗੜ੍ਹ ਉਰੇ ਲਾ ਕੇ, ਅਤੇ ਰੇੜੀ ਲਾਉਂਦੇ, ਅਤੇ ਰੇੜੀ ਲਾ ਕੇ ਫਿਰ ਇਸ ਤਰ੍ਹਾਂ ਹੀ ਹੈ, ਫਿਰ ਬੱਚੇ ਹੋ ਗਏ, ਇਹ ਫਿਰ 6 ਸਾਲ ਦਾ ਸੀ ਜਦ, 5 ਸਾਲ ਦਾ ਜਦੇ ਉਰੇ ਸਕੂਲ 'ਚ ਲੈ ਦਿਆ ਲਗੇ ਜੀ। ਹਾਂਜੀ ਹਾਂਜੀ। ਸਰ, ਜਿਵੇਂ ਤੁਸੀਂ ਦੱਸਿਆ ਹੈਗਾ ਕਿ ਤੁਸੀਂ ਪਹਿਲਾਂ ਜਿਹੜਾ ਹੈਗਾ ਆ ਰੇੜੀ ਲਗਾਉਂਦੇ ਸੀਗੇ, ਅਤੇ ਅੱਜ ਤੁਹਾਡਾ ਬੇਟਾ ਜਿਹੜਾ ਹੈਗਾ ਹੈ ਨੈਸ਼ਨਲ ਪਲੇਅਰ ਹੈਗਾ ਆ, ਇਸ ਨੂੰ ਪਲੇਅਰ ਬਣਾਉਣ ਦਾ ਸੁਪਨਾ ਤੁਸੀਂ ਵੇਖਿਆ ਸੀ ਜਾਂ ਬੱਚੇ ਨੇ ਖੁਦ ਵੇਖਿਆ ਸੀ? ਅਸੀਂ ਨਹੀਂ, ਅਸੀਂ ਤਾਂ ਸੋਚਿਆ ਹੀ ਨਹੀਂ ਸੀ ਕੁਛ ਵੀ ਜੀ, ਇਹ ਬੱਚੇ ਦੀ ਆਪਣੀ ਮਰਜ਼ੀ ਹੈ ਜੀ, ਜੋ ਕਰਿਆ ਜੀ ਇਹਨਾਂ ਨੇ, ਆਪਾਂ ਨੇ ਕੁਛ ਨਹੀਂ, ਆਪਾਂ ਇਹ ਸਕੂਲ ਦੇ ਵਿੱਚ ਪਾ ਦਿਆ ਜੀ, ਸਾਨੂੰ ਤਾਂ ਅਸੀਂ ਬਿਨਾਂ ਤਾਂ ਅਨਪੜ੍ਹ ਹੈ ਸੀ ਵੀ, ਪੜ੍ਹੇ ਲਿਖੇ ਨਹੀਂ ਹੈ ਜੀ, ਅਸੀਂ ਤਾਂ ਜੋ ਵੀ ਹੈ ਇਹਦੇ ਵਿੱਚ ਸਿਰ 'ਤੇ ਹੈ, ਜੋ ਕਰਨਾ ਕਰ, ਅੱਜ ਦੇ ਖਰਚਾ ਪਾਣੀ ਹੈ ਜੋ ਵੀ ਹੈ, ਤੂੰ ਦੱਸ ਸਾਨੂੰ ਦੱਸ ਦਿਓ, ਬਸ ਇਤਨਾ ਹੀ ਕਰ ਸਕਦੇ ਹਾਂ ਜੀ ਬੱਚੇ ਨੂੰ। ਕਿੰਨਾ ਮਾਣ ਮਹਿਸੂਸ ਹੁੰਦਾ ਆਪਣੇ? ਸਾਨੂੰ ਤਾਂ ਇੰਨਾ ਮਾਣ ਹੈਗਾ ਬਹੁਤ ਜ਼ਿਆਦਾ ਜੀ, ਇੰਨਾ ਹੈਗਾ ਆਪਣੇ ਬੱਚੇ ਇੰਨਾ ਮਾਣ ਹੈ, ਸਾਡਾ ਬੱਚਾ ਇੰਨਾ ਵਧੀਆ ਇੰਟੈਲੀਜੈਂਟ ਹੈ ਕਿ ਸਾਨੂੰ ਤਾਂ ਕੋਈ ਪੁੱਛੋ ਹੀ ਨਾ ਜੀ, ਆਪਣੇ ਬੱਚੇ ਦੀ ਇੰਨੀ ਖੁਸ਼ੀ ਹੈ। ਵੈਸੇ ਸਾਰਿਆਂ ਦੇ ਬੱਚਿਆਂ ਦੀ ਖੁਸ਼ੀ ਹੁੰਦੀ ਆਪਣੇ ਮਾਂ ਬਾਪ ਨੂੰ, ਫਿਰ ਵੀ ਠੀਕ ਹੈ ਜੀ ਆਪਣੇ ਬੱਚੇ ਜੀ।
ਹਾਂਜੀ ਸਰ ਜਿਵੇਂ ਤੁਹਾਡਾ ਬੇਟਾ ਫੁੱਟਬਾਲ ਖੇਡਦਾ ਹੈਗਾ ਹੈ ਕਈ ਵਾਰੀ ਕਿਹਾ ਜਾਂਦਾ ਹੈਗਾ ਹੈ ਕਿ ਪਹਿਲੇ ਸਮੇਂ ਦੀ ਜੇ ਮੈਂ ਗੱਲ ਕਰਾਂ ਖੇਲੋਗੇ ਤੋਂ ਕੂਦੋਗੇ ਹੋਗੇ ਖਰਾਬ ਪੜ੍ਹੋਗੇ ਲਿਖੋਗੇ ਤੋਂ ਬਣੋਗੇ ਨਵਾਬ ਅੱਜ ਦੇ ਸਮੇਂ ਦੇ ਵਿੱਚ ਬ
मन है, मन दे विच पढ़ाई और खेड़ जे भी बहुत मन है दा। हाँ जी हाँ जी छोटे पद्धर तो कारोबार शुरू किया तक लैके गए हो लोगों नूं की कहना चाहुंदे हैगे हो असीं लोगों दा धन्नवाद करना चाहुंदे हां जी उन्हां ने सानूं सपोर्ट करी है बस इन्ना ही मान हो गया बस इन्ना ही बहुत है सानूं तां बस जे साडे नाल कोई गलत नहीं व्यवहार है किसी का भी असीं पंजाब दे विच आए हां सानूं इह बहुत खुशी है पंजाब दे विच रह के सानू किसी ने यह नहीं है तू नहीं किया किसी ने लड़ाई नहीं किसी तड़का नहीं किसी ने आप बढ़िया रहे हैं उरे अपने पिंड नालों अच्छे हैं उरे जैसे अपना परमात्मा जा रहे हैं उरे अपनी मेहनत नाल अपना घर बना लिया मकान बना लिया रह सहत बढ़िया हो गई जी बच्चे पढ़ रहे हैं स्कूल जो अच्छे स्कूल जो पढ़ रहे हैं माता सिंदूर स्कूल जितने बच्चे ने पढ़ी उतो ही जो संजू सर मिले गए बच्चे सपोर्ट से ला दो मैं कहीं ला लो जी अपनी थोड़ी मर्जी है जी इन्हें लाया इसी ग्राउंड दे विच ला के बच्चे नू अपने अपनी इत्थे दे लेवल च पहुँच रहे जी हौली हौली बाकी अगे दे दे परमात्मा इहदे कित्थे लेके जांदा आपां नू कोई पता नहीं जी सर जिवें तुसी काम कार करदे सीगे है ना कोई चुनौती तुहानू सामना करना पिया उसका जिवें मतलब कि तुसी यूपी तो पंजाब दे विच आए सफर तो कोई सुखाला नहीं रहा होना भी ना जी ना इन्ना कोई नहीं मेहनत दे विच असीं शुरू तो ही मेहनत बहुत करी है जी इन्हां दे साडे बच्चियां ने घर दे किसी ने भी मेहनत नहीं करी जिन्हें असीं मेहनत करी है इन्नी हाँ जी हाँ जी एदा कोई चक्कर नहीं रहा मेहनत आप हूँ भी करते हैं पहला भी करते थे शुरू का ही बारह मेरे ख्याल से मैं 12-13 साल का 15 साल का जब तो मेहनत करा थी जी हाँ जी हाँ जी सर किन्ने कु घंटे तुहानू काम करना पैंदा सीगा अपने बच्चे ने इस मुकाम तक लेके आउण दे लई असीं सवेरे तो मन लो 4 बजे तो लेके रात नूं 11 बजे घर वड़दे हैं जी जी कि सारा दिन ਤੁਹਾਡਾ ਮਿਹਨਤ ਦੇ ਮੁਸ਼ਕਲ ਦੇ ਵਿੱਚ ਹੀ ਗੁਜ਼ਰ ਜਾਂਦਾ ਹੈਗਾ ਆ ਸਰਕਾਰਾਂ ਵੱਲੋਂ ਸਹਿਯੋਗ ਮਿਲਦਾ ਆ ਨਹੀਂ ਜੀ ਨਹੀਂ ਸਰਕਾਰ ਵੱਲੋਂ ਤਾਂ ਬੱਚੇ ਦਾ ਕਦੇ ਵੀ ਕਾਲਰਸ਼ਿਪ 10 ਰੁਪਏ ਦੀ ਕਿਸੇ ਦੀ ਵੀ ਨਹੀਂ ਆਈ 10-20 ਰੁਪਏ ਦੀ ਜੋ ਵੀ ਕਾਲਰਸ਼ਿਪ ਕੁਝ ਵੀ ਆਈ ਬਾਕੀ ਇਹਨਾਂ ਨੇ ਫਾਰਮ ਭਰੇ ਤੇ 100-100 ਰੁਪਏ ਲੈ ਲਏ ਤੇ ਉਹ ਵੀ ਨਹੀਂ ਆਈ ਜੀ ਹਾਂ ਕਦੇ ਵੀ ਨਹੀਂ ਕਦੇ ਸਕੂਲ ਵਾਲਿਆਂ ਜਾਂ ਮੈਂ ਵਜੀਫਾ ਮਿਲਦਾ ਉਹ ਵੀ ਨਹੀਂ ਮਿਲਿਆ ਹੁਣ ਤੱਕ ਵੀ ਸਾਨੂੰ ਕੁਛ ਨਹੀਂ ਬੱਚੇ ਦੀ ਨਾ ਕੋਈ ਕਿੱਟ ਵਗੈਰਾ ਕਿੱਟ ਕਿਤੇ ਸਰਕਾਰ ਤੋਂ ਇਹ ਵੀ ਨਹੀਂ ਹੈ ਕਿਸੇ ਸੰਭਾਲ ਜੇ ਆਪਣੇ ਗਰਾਊਂਡ ਦੇ ਵੱਲੋਂ ਇਹਨਾਂ ਦੇ ਸਤਵੀਰ ਸਰ ਹੈ ਇਹ ਇਹਨਾਂ ਦੇ ਵੱਲੋਂ ਜੋ ਮਰਜ਼ੀ ਕਰੇ ਇਹਨਾਂ ਨੇ ਦਿੱਤੇ ਚਾਹੇ ਭਾਵੇਂ ਹੋਰ ਕੁਛ ਨਹੀਂ ਸਾਨੂੰ ਇਹ ਨਹੀਂ ਇਹਦੇ ਖਾਤੇ 'ਚ ਕਿ 100 ਰੁਪਏ 200 ਰੁਪਏ ਹਰ ਸਾਲ ਆਉਂਦੇ ਆ ਬੱਚੇ ਦੇ ਕੋਲ ਕਿਤੇ ਹਮ ਤਾਂ ਅਸੀਂ ਸੁਣ ਰਹੇ ਹੈ ਮਰ ਦੇਖੀਏ ਹੱਥ ਨਾਲ ਨਹੀਂ ਹੈ ਜਿਵੇਂ ਬੱਚਾ ਤੁਹਾਡਾ ਖੇਡਣ ਜਾਂਦਾ ਹੈ ਜਿਵੇਂ ਹੁਣ ਦੂਰ ਦੂਰ ਬਹੁਤ ਜਾਂਦਾ ਮਨੀਪੁਰ ਇੰਫਾਲ ਤੱਕ ਖੇਡਿਆ ਹੈ ਜੀ ਅੰਮ੍ਰਿਤਸਰ ਲੁਧਿਆਣਾ ਚੰਡੀਗੜ੍ਹ ਸਾਰੇ ਜਲੰਧਰ ਸਾਰੇ ਪਠਾਨਕੋਟ ਇੱਧਰ ਸੰਗਰੂਰ ਬਠਿੰਡਾ ਸਾਰੇ ਪਾਸੇ ਖੇਡਿਆ ਜੀ ਤੇ ਜਿਹੜਾ ਖਰਚਾ ਹੁੰਦਾ ਫਿਰ ਤੁਸੀਂ ਕਰਦੇ ਹੋ ਤੁਸੀਂ ਅਸੀਂ ਆਪ ਕਰਦੇ ਹਾਂ ਜੀ ਖਰਚਾ ਬੱਚੇ ਲੈਵਲ ਤੇ ਹਾਂ ਜੀ ਇਹ ਕਰਦੇ ਹਾਂ ਕਿ ਬੱਚਾ ਹਾਂ ਜੀ ਕਹਿ ਦਈਏ ਤਾਂ ਤੁਸੀਂ ਆਪਣੇ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਖਰਚਾ ਵੀ ਬਹੁਤ ਜ਼ਿਆਦਾ ਆ ਜਾਂਦਾ ਹੈ ਹਾਂ ਜੀ ਹਾਂ ਜੀ ਜੋ ਬੱਚੇ ਦੇ ਦੇਖੋ ਪ੍ਰਾਈਵੇਟ ਲੈਵਲ ਲੈ ਜਾਂਦੇ ਆ ਤਾਂ ਕੁਛ ਨਾ ਕੋਈ ਖਰਚਾ ਹੁੰਦਾ ਹੀ ਹੈ ਜੀ ਹਾਂ ਖਰਚਾ ਕਾਫੀ ਜਾਂਦਾ ਫਿਰ ਹੁਣ ਤੱਕ ਜਾਨੀ ਕਿ ਕਿਸੇ ਨੂੰ ਸਹਿਯੋਗ ਨਹੀਂ ਨਹੀਂ ਜੀ ਨਹੀਂ ਨਹੀਂ ਜੀ ਨਹੀਂ ਆਪਾਂ ਨੂੰ ਕਿਸੇ ਨੂੰ ਸਹਿਯੋਗ ਨਹੀਂ ਦਿੱਤਾ ਕਿਸੇ ਨੇ ਵੀ ਨਹੀਂ ਹਾਲਾਂ ਕੋਈ ਵੀ ਨਹੀਂ ਹੈ ਅੱਜ ਬੱਚਾ ਨੈਸ਼ਨਲ ਖੇਡ ਗਿਆ ਹੈ ਤਾਂ ਬਸ ਆ ਡੀਸੀ ਸਾਹਿਬ ਕੋਲ ਗਏ ਤੇ ਡੀਸੀ ਮੈਡਮ ਨੇ ਉੱਥੇ ਕੁਛ ਨਹੀਂ ਕਰਿਆ ਜੀ ਇੱਕ ਐਡੀ ਕਿ ਟਰੋਫੀ ਦੇਤੀ ਜੀ ਬਸ ਫੋਟੋ ਖਿੱਚ ਕੇ ਬਸ ਦੇਤੀ ਬਸ ਹੋਰ ਕੁਛ ਨਹੀਂ ਕਰਿਆ ਜੀ ਇਹ ਵੀ ਨਹੀਂ ਹੈਗਾ ਬੱਚੇ ਨੂੰ ਚਲੋ 50-100 ਰੁਪਏ ਵੀ ਦੇ ਦਿਉ ਸਨਮਾਨ ਹੋ ਜਾਏ 100-200 ਰੁਪਏ ਸਨਮਾਨ ਹੋ ਜਾਂਦਾ ਉਹ ਵੀ ਬਹੁਤ ਹੁੰਦਾ ਕਿ ਚਲੋ ਬੱਚੇ ਮਾਨ ਹੋ ਜਾਂਦਾ ਸੋ ਕੁਛ ਨਹੀਂ ਹੈ ਜੀ ਆਪਣੇ ਅਕੈਡਮੀ ਵੱਲੋਂ ਬਸ ਆਪਣੇ ਸਤਵੀਰ ਸਰ ਦਾ ਇਹੀ ਕਹਿੰਦੇ ਹੈਗਾ ਜੀ ਕਿ ਇਹਨਾਂ ਦਾ ਅਸੀਂ ਤਾਂ ਇਹਨਾਂ ਨੂੰ ਹਵਾਲੇ ਕਰਤਾ ਜੀ ਬੱਚੇ ਨੂੰ ਕਿ ਜੀ ਆਪਾਂ ਆਪਣਾ ਬੱਚਾ ਨਹੀਂ ਹੈ ਤੁਹਾਡਾ ਬੱਚਾ ਹੈ ਜੀ ਅਸੀਂ ਤਾਂ ਇਹਨਾਂ ਦੇ ਬਹੁਤ ਧੰਨਵਾਦ ਕਰਦੇ ਹਾਂ ਸਤਵੀਰ ਸਰ ਦਾ ਕਿਹਾ ਜੀ ਅਸੀਂ ਤਾਂ ਆਪਣਾ ਨਹੀਂ ਸਮਝਿਆ ਅਸੀਂ ਤਾਂ ਇਹਨਾਂ ਨੂੰ ਆਪਣਾ ਇਹਨਾਂ ਨੂੰ ਕਿਹਾ ਬਈ ਤੁਹਾਡਾ ਜੀ ਹਾਂਜੀ ਵੀ ਸਰ ਪੂਰੀ ਸਪੋਰਟ ਕਰਦੇ ਪੂਰੀ ਸਪੋਰਟ ਕਰਦੇ ਜੀ ਜਿਹਨੇ ਬੱਚਾ ਟ੍ਰੇਲ ਦੇਣ ਗਿਆ ਸੀ ਇੱਧਰ ਹੁਸ਼ਿਆਰਪੁਰ ਵਿਚਾਰੇ ਆਪਣੀ ਗੱਡੀ ਲੈ ਕੇ ਆਪਣਾ ਤੇਲ ਲੈ ਕੇ ਆਪਣਾ ਖਰਚਾ ਉਹਨਾਂ ਨੇ ਖੁਦ ਕਰਿਆ ਜੀ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਨਹੀਂ ਸਮਝਦੇ ਕਿ ਵੀ ਨਹੀਂ ਸਾਡੇ ਨਾਲ ਅਸੀਂ ਕਹਿੰਦੇ ਅਸੀਂ ਤਾਂ ਕੁਛ ਵੀ ਨਹੀਂ ਕਰਿਆ ਜੀ
शुरू तो गरीब परिवार तो है। साडा फादर 2002 च पूरा हो गया जी। हाँ सारी सरदर्दी साडे ते आ गई। असि 6 भैण भाई हैं, 6-7 भैण भाई हैं। सारे सारी जिम्मेदारी मेरे तो आई। फिर बच्चे अपने बड़े बड़े होने लगे, फिर इन्हां दी जिम्मेदारी आ गई जी। हाँ जी सर, एक चीज़ और पूछना चाहवागी, जिमें तुसी दस्सिया कि तुहाडे रिश्तेदारां दे विच्चों कोई भी फुटबॉल नहीं खेडदा, यानी कि उन्हां दा खेडां वल रुझान नहीं हैगा। जदों तुसी अपने बच्चे नूं खेडां वल पाया तां उन्हां दा व्यवहार तुहाडे प्रति की सी, कुछ बदलिया जां बच्चे नूं मोटीवेट कीता जां डीमोटीवेट कीता उन्हां ने? नहीं, बच्चों का खुश है वह सारे। जब परिवार देखते हैं ना तो रिश्तेदार भी देखते हैं, हाँ बच्चा साडा बहुत दूर गया, ये चीज़ लें। चलो ये वो भी धन्यवाद ये करते हैं कि भाई चलो परदेस रह के बच्चे ने कुछ खटिया जी, उन्होंने बस ये कर परदेस में रह के पंजाब बच्चे ने कुछ खटिया। चलो कुछ नहीं है, और घर पर रह के कुछ भी नहीं होंगे, कुछ नहीं होंगे, पढ़ लेंगे या सरकारी स्कूल, पर ये चीज़ें नॉलेज नहीं आनी थी, जिमें पढ़ाई है जिमें स्पोर्ट दे ये नॉलेज नहीं आनी थी। मतलब पढ़ लेना थी, 10वीं 12वीं पढ़ भी तो लेना, पढ़ तो लेना, पढ़ाई तो सारे पास चल रही है जी, मगर ये च नहीं है, किसी ने ध्यान नहीं था किसी ने जी, सानू भी नहीं था। असी कह दिए कि सानू जी, सानू भी नहीं था। असी तो बच्चे ने अपने मन दिया, सतवीर सर ने कहा जी कि भाई जी बच्चे ला दो खेड जे ला दो। मैं दूसरा बच्चा भी लाता एक छोटा होर है, 6-10-12 साल का, वो भी इन्हां दे घोड़े खेडता है जी। हाँ जी सर, एक चीज़ और पूछना चाहवागी, जिवें तुसी दस्या हैगा कि तुसी परदेस दे विच आए है ना, मेहनत कीती ते अपने बच्चे नूं जिहड़ा है इस मुकाम ते पहुँचाया हैगा, या लोग की करदे हैगे, उह सोचदे हैगे कि कुछ भी नहीं होना, जिवें असीं 100-150 दी जे सब्जी वेच लवांगे तां इहदे नाल साडा घर परिवार नहीं चलना हैगा। उह कहिंदे इह काम नूं मतलब कि वंड कर दिंदे कि इह काम वड्डा आ इह काम छोटा आ। तुसी अजिहे लोकां नूं कुछ कहना चाहुंदे जो इहो जी सोच रखदे हैगे आ? नहीं, असी तो ये कहने लोगों को जी कि अपनी सोच बड़ी होनी चाहिए है। आप जमें सपना देखते हैं तो सपना देखना ही चाहिए जी, ये नहीं सोचना कि असी गरीब हैं तो पता नहीं क्या करेंगे या नहीं करेंगे। अपनी मेहनत करो सब कुछ हो जाता है जी, मेहनत करोगे सारी चीज़ मिलेगी, मेहनत के नाल है जी। आप किसी झूठ करेंगे ठगी करेंगे अज तो सही हो जाएगा, फिर 10 दिन या महीना 2 महीने बाद गलत हो सकता है जी। और मेहनत पे जोर रखो, क्या परमात्मा देगा जरूर, लेट सेट देगा जी। असी भी नहीं सोचा कदे नहीं सोचा कि इंटरव्यू देंगे या नहीं है, कैमरे के अगे असी आ जाएंगे जी, ये साडा बच्चा आएगा तो असी भी सोचा कदे नहीं जी। हाँ दर्शको, इन्होंने बहुत सोहनी गल की है कि मेहनत करनी चाहिए है, वाकई मेहनत करांगे तो किसी ना किसी मुकाम नू हासिल कर लवेंगे, जेकर असी मेहनत नहीं करांगे तो सानू कोई भी मुकाम नहीं मिलेगा। तो ही तो कहा जाता है कि मेहनत के मान मिलते मुकाम बल्ले, घर बैठे ना बनते नाम बल्ले। सो असी मेहनत करिए तो कुछ ना कुछ हासिल कर सकते हैं। सर जाते जाते साडे दर्शकों नू कुछ कहना चाहोगे? असी तो मैं कहते जी सारे ही मेहनत करो, अं सारे धन्यवाद करते हैं जी, सारे अपने मेहनत करके कुछ ना कुछ लभेगा जी। कुछ भी करोगे मेहनत करोगे थोड़े हासिल ज़्यादा नहीं, थोड़ा बहुत परमात्मा दोगा ही दोगे जी। असी मेहनत करते हैं सुबह से लेकर शाम, तो शाम रात को पढ़ते हैं बच्चे तो मुँह, रात को 11 बजे पढ़ते हैं, देखते हैं सारे बच्चे करके करते हैं जी सारा ही। असी कहने देखो होर पासे ना जाओ, कि पासे ना जाओ, अपना मेहनत करो उ करो सारे पासे, जे भी मेहनत करोगे तो कुछ ना कोई मिल जूगा। और मेहनत जे किसी की भी शर्म नहीं है, किसी की शर्म नहीं है, मेहनत करोगे थोनू कोई नहीं कहूगा ये मेहनत कर रहा है, ये कर रहा है, ये कर रहा है, कोई शर्म नहीं है मेहनत जी। जिमें आप तो पंजाब दे विच अपने यूपी आने पंजाब दे विच कमान, सानू कोई शर्म नहीं है, असी हर एक चीज़ कम करें जी, शुरू तो लेके बहुत कम करें जी, बहुत थोनू दस नहीं सकते कि बहुत कम करें जी असी शुरू तो जी। असी कहते मेहनत करोगे तो सब कुछ मिलेगा जी, शुरू से मेहनत करो, बच्चे नू पढ़ाओ लिखाओ सब कुछ यही है जी। असी तो पढ़े लिखे नहीं है, सानू तो इन्नी नॉलेज भी नहीं जी के क्या होगा क्या नहीं, किस तरह होगा क्या नहीं, असी सानू तो ये भी नॉलेज नहीं है जी। ये तो बच्चों की हम पढ़ा अगे आए पूछ जरा रहे हैं,
बच्चे पढ़ेंगे ता ही इन्हां दी लाइफ बनूगी जी। थोड़ा पढ़ाओ चाहे ज्यादा पढ़ाओ, पढ़ाओ जरूर बच्चों। जिसने आप जिम्मे शिवा के गलबात की है ना, वो तो अपन बहुत कुछ सीखने मिलया है। मैं वो तो एक चीज महसूस की है कि उम्र वो छोटी आ पर गल बहुत वड्डिया कर रहा है। उन्हें एक गल बहुत सोहनी कही हैगी है कि मेरा मकसद है मेहनत करा। लोग की कहते हैं मैनू की करते हैं, मैनू कोई वो मतलब नहीं गा, मेरा काम है मेहनत करना। तुम उन्होंने तो की कुछ सीखा आ? मैडम सीखिया इदा है जी, एक जिम्मे उन्होंने पहला गल की ना फादर साहब रेहड़ी ला है ना, भी पहला लेबर का काम करते कह सकते भी कितों उठ रहे है ना, कितनी गरीबी के मल आया वो फिर भी अपने बच्चे पल्यों खर्चा देंगे, पल्यों खड़ा खेडन लिए देंगे। तो कह दें भी बच्चा तो चलो स्ट्रगल करता है ना खेडता है, तो एक फादर कह दिए वो भी पिछले चाहे गरीब है चाहे जिदा मर्जी है बहुत बड़ी सपोर्ट लैके खड़े आ भी, पर हौसला नहीं हार रहे वो है ना, सरकार के उत्ते निर्भर नहीं है वो हौसला नहीं कहा रहे। मैंने यही है भी देख के ही हों भी हाँ कि मेहनत करते हैं किमें, हले भी हौसला है भी हाँ अगे भी असं खेलेंगे खिलाऊंगा पल्यों खर्चा करूंगा। सही गल है, जश्न कोई भी चीज़ होंगी है ना हौसले के उत्ते निर्भर करती है। जेकर इंसान को हौसला तो जज्बा है ना वो कोई भी काम कर सकता है। जो इंसान सोच लवे ना कि मैं कुछ नहीं कर सकता फिर कुछ भी नहीं कर सकता। जे इंसान सोच लवे कि जो जे मर्जी हालात ने मैं कामयाब होना आ, तो कामयाबी उन्होंने जरूर मिलती है। कामयाबी साढ़े जज्बे से जनून के उत्ते निर्भर करती है। तो एक गल होर है जशन की एक ऊर्जा होंगी है इंसान के है ना, जोश होंगे खास कर कहने की जवानी जोशीली होंगी है। ये जोश में जो आप जिस मर्जी पास ला दिए ना उस पास लग जाना है, जे आप चंगे पास ला दिए ना तो साढ़े बच्चों का भविख बहुत सोहना हो सकता है। उम्र ही मैडम मेरे हिसाब से इदा आ जिवें पंजाबी दे विच कहिंदे हुंदे बजुर्ग कहिंदे ना कि लोहा गर्म आ सट मार लै जिधर मर्जी तोर लै उधर ही तुर पू। हुण इह गेम वल तुर पे इधर जां गलत पासे तुर पैंदे तां उधर नूं तुर पैणा सीगा जी। उही आ जी बिल्कुल वी जिधर जा रहा बस ठीक है जी वधिया मेहनत करदे। सही गल है जशन, मैनूं तुहाडी गल बहुत पसंद आई हैगी। वाकई सही गल हैगी कि जिद्दां आपां बच्चे नूं बणाउणा चाहुंदे आ बणा सकदे आ। आ उमर ही इदां दी है जी थोड़ी है ना। सही गल है, बच्चा कोरा कागज आ, जो लिखांगे ओहने उकरिया जाणा हैगा आ। इहदे विच ना इक बहुत वड्डा योगदान मापिआं दा हुंदा ते इक अध्यापकां दा हुंदा। बिल्कुल जी, क्योंकि बच्चा जिहड़ा हैगा आ घर दे विच समां बितांदा आपणे पेरेंट्स दे नाल, ते स्कूल दे विच आके ओह समां बितांदा अध्यापकां दे नाल। सो अध्यापक ते जिहड़े मापे हैगे आ इहनां नूं चाहीदा है कि बच्चिआं नूं ना इक सही दिशा देण। उस दिशा दे विच बच्चे जाणगे तां कामयाब होणगे ते साडा समाज जिहड़ा है ना बहुत सोहणा बण जूगा। जी दर्शको, असीं वी इहो उम्मीद करदे आ कि शिवा ने जो सुपने देखे आ ते जरूर पूरे होण, क्योंकि ओह मेहनत कर रिहा आ, ओह संघर्ष कर रिहा आ, ओह सुपने वेख रिहा कि मैं भविख दे विच कुछ बनना आ, ते ओहदे मापे जिहड़े आ ओहनूं सहयोग कर रहे हैं। सो उम्मीद करते हैं कि तुहानूं इस बच्चे की कहानी प्रेरित करेगी। सो हुण मैनूं दमनप्रीत नूं, मैनूं जशनदीप सिंह दिओ आ गया, धन्यवाद।